ਸਾਰੀ ਸੰਗਤ ਬਾਬਾ ਜੀ ਦੇ ਪਿਆਰ ਵਿੱਚ ਇੱਕ ਵਾਰੀ ਸਾਰੇ ਰਸਨਾ ਪੁੱਤਰ ਕਰੋ ਜੀ, ਗੱਜ ਕੇ ਆਖੋ ਜੀ ਸਤਨਾਮ ਸ਼੍ਰੀ ਵਾਹਿਗੁਰੂ। ਜਿੰਨੀ ਨਾਮ ਤੇ ਆਇਆ ਗਏ ਮਸ਼ਕਤ ਕਾਲ, ਨਾਨਕ ਤੇ ਮੁਖ ਉਜਲੇ ਕੀਤੀ ਛੁੱਟੀ ਨਾਲ। ਜਿਨ੍ਹਾਂ ਨੇ ਘਾਲਣਾ ਘਾਲੀਆਂ, ਅੱਜ ਅਸੀਂ ਉਹਨਾਂ ਦੀਆਂ ਕਮਾਈਆਂ ਖਾ ਰਹੇ ਹਾਂ। ਆਖੋ ਵਾਹਿਗੁਰੂ, ਸਾਰੇ ਆਖੋ ਜੀ। ਇਹ ਅਸਲੀਅਤ ਹੈ। ਬਾਬਾ ਜੀ ਦੀਆਂ ਬਾਤਾਂ ਹੋ ਰਹੀਆਂ ਸੀ, ਦਾਸ ਸੋਚ ਰਿਹਾ ਸੀ ਵਾਕਈ ਬਾਬਾ ਕੁੰਦਨ ਸਿੰਘ ਜੀ ਵਰਗਾ ਮਹਾਂਪੁਰਸ਼ ਕੋਈ ਵੀ ਨਹੀਂ ਹੋਣਾ। ਆਖੋ ਵਾਹਿਗੁਰੂ, ਸਾਗਰ ਬਹੁਤ ਨੇ, ਦਰਿਆ ਸਾਗਰ ਬਹੁਤ ਨੇ, ਪਰ ਸਮੁੰਦਰ ਵਰਗਾ ਕੋਈ ਵੀ ਨਹੀਂ। ਰਾਗ ਬਹੁਤ ਨੇ, ਪਰ ਸ੍ਰੀ ਰਾਗ ਇੱਕੋ ਹੀ ਹੈ। ਦਰਖਤ ਬਹੁਤ ਨੇ, ਪਰ ਚੰਦਨ ਵਰਗਾ ਦਰਖਤ ਕੋਈ ਵੀ ਨਹੀਂ। ਆਖੋ ਵਾਹਿਗੁਰੂ, ਸਾਰੇ ਆਖੋ ਜੀ। ਪੰਛੀ ਬਹੁਤ ਨੇ, ਪਰ ਮੋਰ ਵਰਗਾ ਤੇ ਹੰਸ ਵਰਗਾ ਕੋਈ ਵੀ ਨਹੀਂ। ਇਸੇ ਤਰ੍ਹਾਂ ਹੀ ਮਹਾਂਪੁਰਖ ਸਾਰੇ ਹੀ ਸਤਿਕਾਰਯੋਗ ਨੇ, ਪਰ ਬਾਬਾ ਕੁੰਨਾ ਸਿੰਘ ਜੀ ਵਰਗਾ ਕੋਈ ਵੀ ਨਹੀਂ। ਆਖੋ ਵਾਹੇ, ਸਾਰੇ ਆਖੋ ਜੀ। 13 ਵਾਰੀ ਦਿਹਾੜੀ 'ਚ ਗੁਰੂ ਗ੍ਰੰਥ ਸਾਹਿਬ ਜੀ ਦੀ ਸੇਵਾ, ਔਰ ਇੰਨੀ ਪਿਆਰ ਵਿੱਚ, ਇੰਨੇ ਵਜੂਦ ਵਿੱਚ, ਇੰਨੇ ਇਸ਼ਕ ਵਿੱਚ ਕਿ ਸੇਵਾ ਕਰਦਿਆਂ ਕਰਦਿਆਂ ਸੇਵਾ ਦਾ ਹੀ ਰੂਪ ਹੋ ਗਏ, ਇੰਨੇ ਅਭੇਦ ਹੋ ਗਏ। ਬਾਬਾ ਸੁਖਦੇਵ ਸਿੰਘ ਜੀ ਦੀ ਦਾਸ ਨੇ ਕਥਾ 'ਚ ਕਈ ਵਾਰੀ ਸੁਣਿਆ, ਬਾਬਾ ਸੁਖਦੇਵ ਸਿੰਘ ਜੀ ਨੇ ਦੱਸਣਾ, ਕਹਿੰਦੇ ਜੇ ਹੁਕਮਨਾਮਾ ਖੁਸ਼ੀਆਂ ਦਾ ਆਉਣਾ ਤੇ ਬਾਬਾ ਕੁੰਦਨ ਸਿੰਘ ਜੀ ਸਾਰਾ ਦਿਨ ਖੇੜੇ ਵਿੱਚ ਰਹਿਣੇ। ਆਖੋ ਆਏ, ਸਾਰਾ ਦਿਨ ਚਿੱਤ ਪ੍ਰਸੰਨ, ਸਾਰਾ ਦਿਨ ਖੁਸ਼ੀ ਪ੍ਰਸੰਨਤਾ, ਤੇ ਜੇ ਹੁਕਮਨਾਮਾ ਕਿਤੇ ਤਾੜਨਾ ਵਾਲਾ ਤੇ ਬਾਬਾ ਕੁੰਦਨ ਸਿੰਘ ਜੀ ਦੀ ਵੀ ਤਾੜਨਾ। ਆਖੋ ਆਏ, ਸਾਰੇ ਆਖੋ ਜੀ। ਗੁਰੂ ਗ੍ਰੰਥ ਸਾਹਿਬ ਨਾਲ ਅਭੇਦ ਔਰ ਅਸਲੀਅਤ ਹੈ। ਮਹਾਂਪੁਰਖ ਦੀ ਨਿਸ਼ਾਨੀ ਇਹ ਹੈ। ਕਹਿੰਦੇ ਕਿਵੇਂ ਪਤਾ ਲੱਗੇਗਾ ਮਹਾਂਪੁਰਖ ਪੂਰੇ ਨੇ? ਕਹਿੰਦੇ ਇੱਕ ਨਿਸ਼ਾਨੀ ਹੈ, ਅਰਦਾਸ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਕਰੋ, ਪੂਰੀ ਮਹਾਂਪੁਰਖ ਕਰੇਗਾ। ਆਖੋ ਵਾਹਿ, ਇੱਥੋਂ ਪਤਾ ਲੱਗੇਗਾ ਅਭੇਦਤਾ ਔਰ ਅਸਲੀਅਤ ਦੇ। ਸਾਡੇ ਅੰਮ੍ਰਿਤਸਰ ਬਾਬਾ ਜੀ ਦੇ ਸੰਗੀ ਨੇ ਸੱਲੋ ਪਰਿਵਾਰ, ਡਾਕਟਰ ਕੁਲਦੀਪ ਸਿੰਘ ਜੀ ਸੱਲੋ, ਉਹਨਾਂ ਨੇ ਮੈਨੂੰ ਬਚਨ ਸੁਣਾਇਆ। ਕਹਿੰਦੇ ਅਸੀਂ ਇੱਕ ਵਾਰੀ ਬਾਬਾ ਜੀ ਦੇ ਦਰਸ਼ਨ ਕਰਨ ਗਏ, ਬਾਬਾ ਜੀ ਦੇ ਕਮਰੇ 'ਚ ਭੁਗਤੇ ਬਾਬਾ ਕੁੰਦਨ ਸਿੰਘ ਜੀ ਦੇ। ਕਹਿੰਦੇ ਬਾਬਾ ਜੀ ਨੇ ਸਾਨੂੰ ਉਸ ਦਿਨ ਇੱਕ ਸੇਵਾ ਲਾ ਦਿੱਤੀ। ਕਹਿੰਦੇ ਭਾਈ ਅੰਮ੍ਰਿਤਸਰ ਜਾਣਾ, ਜਾਣ ਤੋਂ ਬਾਅਦ ਇੱਕ ਕੰਮ ਸਭ ਤੋਂ ਪਹਿਲਾਂ ਕਰਨਾ। ਉਹ ਸੱਲੋ ਪਰਿਵਾਰ ਕਹਿੰਦੇ ਵੀ ਬਾਬਾ ਜੀ ਕਿਹੜਾ ਕੰਮ?
ਬਾਬਾ ਕੁੰਦਨ ਸਿੰਘ ਜੀ ਕਹਿੰਦੇ ਇੱਕ ਸੋਹਣਾ ਨਿਸ਼ਾਨ ਸਾਹਿਬ ਦਾ ਚੋਲਾ ਸਾਹਿਬ ਤਿਆਰ ਕਰਾਓ। ਨਿਸ਼ਾਨ ਸਾਹਿਬ ਉਹ ਤਿਆਰ ਕਰਾਉਣਾ ਹੈ, ਬਾਬਾ ਜੀ ਕਿੱਥੇ ਚੜ੍ਹਾਉਣਾ ਹੈ? ਇੱਥੋਂ ਅੰਮ੍ਰਿਤਸਰ ਜਾਈਏ, ਤੁਹਾਨੂੰ ਸਭ ਨੂੰ ਪਤਾ, ਤਰਨ ਤਾਰਨ ਤੋਂ ਲੰਘੀਏ, ਇੱਕ ਸਥਾਨ ਆਉਂਦਾ ਹੈ ਬਾਬਾ ਨੌਧ ਸਿੰਘ ਜੀ ਦਾ, ਆਖੋ ਵਾਹਿ, ਜਿੱਥੇ ਹਰ ਗੱਡੀ ਸਜਦਾ ਕਰਕੇ ਫਿਰ ਅੱਗੇ ਜਾਂਦੀ ਹੈ, ਹਰ ਗੱਡੀ ਦੀ ਉੱਥੇ ਬ੍ਰੇਕ ਲੱਗਦੀ ਹੈ। ਉਹ ਸ਼ਹੀਦ ਸਿੰਘਾਂ ਦੇ ਅਸਥਾਨ 'ਤੇ ਨਮਸਕਾਰ ਕੀਤੇ ਬਿਨਾਂ ਕੋਈ ਵੀ ਨਹੀਂ ਜਾਂਦਾ। ਉਹ ਸੱਲੋ ਪਰਿਵਾਰ ਕਹਿੰਦੇ ਬਾਬਾ ਜੀ ਬਾਬਾ ਨੌਧ ਸਿੰਘ ਦੇ ਸਥਾਨ 'ਤੇ ਚੜ੍ਹਾਉਣਾ ਹੈ। ਕਹਿੰਦੇ ਅੱਜ ਤੱਕ ਸਾਨੂੰ ਇੰਨੇ ਸਾਲ ਹੋ ਗਏ ਉੱਥੇ ਰਹਿੰਦੇ ਹਾਂ, ਸਾਨੂੰ ਇਹੀ ਪਤਾ ਸੀ ਵੀ ਇਹੀ ਸ਼ਹੀਦ ਸਿੰਘਾਂ ਦਾ ਸਥਾਨ ਹੈ, ਪਰ ਮਹਾਂਪੁਰਖ ਉੱਤੇ ਭੇਦ ਹੁੰਦੇ ਨੇ ਸਾਈ ਨਾਲ। ਬ੍ਰਹਮ ਗਿਆਨੀ ਕੋ ਖੋਜੇ ਮਹੇਸ਼ਰ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਕਹਿੰਦੇ ਬਾਬਾ ਕੁੰਦਨ ਸਿੰਘ ਜੀ ਕਹਿੰਦੇ ਨਹੀਂ, ਉੱਥੇ ਨਹੀਂ ਚੜ੍ਹਾਉਣਾ, ਬਾਬਾ ਨੌਧ ਸਿੰਘ ਦੇ ਅਸਥਾਨ ਤੋਂ ਪਹਿਲੇ ਹੀ ਇੱਕ ਸੱਜੇ ਬੰਨੇ ਮੋੜ ਮੁੜੇਗਾ, ਉਸ ਮੋੜ 'ਤੇ ਅੰਦਰ ਜਾ ਕੇ ਚਾਰ ਪੰਜ ਸ਼ਹੀਦ ਸਿੰਘਾਂ ਦੇ ਅਸਥਾਨ ਨੇ ਜੀ। ਆਖੋ ਵਾਹਿਗੁਰੂ, ਸਾਰੇ ਆਖੋ ਜੀ ਵਾਹਿਗੁਰੂ। ਉਹ ਸੱਲੋ ਪਰਿਵਾਰ ਕਹਿੰਦਾ ਜੀ ਬਾਬਾ ਜੀ ਫੇਰ, ਅਤੇ ਬਾਬਾ ਕੁੰਦਨ ਸਿੰਘ ਜੀ ਨੇ ਦੱਸਿਆ ਫਲਾਣੇ ਫਲਾਣੇ ਅਸਥਾਨ ਪੰਜ ਛੇ ਨੇ, ਪਰ ਤੁਸੀਂ ਫਲਾਣੇ ਸ਼ਹੀਦ ਸਿੰਘ ਦੇ ਅਸਥਾਨ 'ਤੇ ਜਾ ਕੇ ਉੱਥੇ ਨਿਸ਼ਾਨ ਸਾਹਿਬ ਚੜ੍ਹਾਉਣਾ ਹੈ। ਕਹਿੰਦੇ ਦੋ ਦਿਨ 'ਚ ਅਸੀਂ ਨਿਸ਼ਾਨ ਸਾਹਿਬ ਤਿਆਰ ਕਰਵਾਇਆ, ਸੁਣਿਓ, ਤਿਆਰ ਕਰਵਾ ਕੇ ਕਹਿੰਦੇ ਅਸੀਂ ਅੰਮ੍ਰਿਤਸਰ ਰਹਿਣ ਵਾਲੇ, ਸਾਨੂੰ ਨਹੀਂ ਪਤਾ ਵੀ ਅੰਦਰ ਜਾ ਕੇ ਹੋਰ ਵੀ ਸ਼ਹੀਦ ਸਿੰਘਾਂ ਦੇ ਅਸਥਾਨ ਨੇ, ਪਰ ਜਿੱਥੇ ਜਿੱਥੇ ਬਾਬਾ ਕੁੰਦਨ ਸਿੰਘ ਜੀ ਨੇ ਸਾਨੂੰ ਸਮਝਾਇਆ ਅਸੀਂ ਉਂਝ ਉਂਝ ਉਹਨਾਂ ਸੜਕਾਂ 'ਤੇ ਗਏ, ਅਤੇ ਵਾਕਈ ਕਹਿੰਦੇ ਇੱਕ ਸ਼ਹੀਦ ਸਿੰਘ ਦਾ ਸਥਾਨ, ਕਹਿੰਦੇ ਜਦੋਂ ਅਸੀਂ ਉੱਥੇ ਪਹੁੰਚੇ ਉਹ ਸਥਾਨ ਇੰਨੀ ਕੁ ਅੰਦਰ ਕਰਕੇ ਸੀ ਵੀ ਉੱਥੇ ਕੋਈ ਸੰਗਤ ਬਹੁਤੀ ਆਵਾਜਾਈ ਨਹੀਂ ਸੀ ਹੈਗੀ। ਧਿਆਨ ਦੇਣਾ, ਬਹੁਤੀਆਂ ਸੰਗਤਾਂ ਨੂੰ ਪਤਾ ਹੀ ਨਹੀਂ ਅਤੇ ਬਹੁਤੀ ਆਵਾਜਾਈ ਨਹੀਂ। ਕਹਿੰਦੇ ਜਦੋਂ ਅਸੀਂ ਉੱਥੇ ਪਹੁੰਚੇ ਉੱਥੋਂ ਦੇ ਗੁਰੂ ਦੇ ਵਜ਼ੀਰ ਨੂੰ ਮਿਲੇ, ਅਤੇ ਗੁਰੂ ਦੇ ਵਜ਼ੀਰ ਨੂੰ ਜਦੋਂ ਅਸੀਂ ਮਿਲ ਕੇ ਦਰਸ਼ਨ ਕੀਤੇ ਅਤੇ ਨਾਲ ਜਦੋਂ ਉਹਨੂੰ ਕਿਹਾ ਨਾ ਨਿਸ਼ਾਨ ਸਾਹਿਬ ਚੜ੍ਹਾਉਣਾ, ਕਹਿੰਦੇ ਉਹ ਵਜ਼ੀਰ ਦੀਆਂ ਨਾ ਅੱਖਾਂ ਭਰ ਆਈਆਂ, ਰੋ ਪਿਆ। ਉਹ ਅੱਗੋਂ ਕੀ ਕਹਿੰਦਾ? ਕਹਿੰਦਾ ਧੰਨ ਗੁਰੂ ਗ੍ਰੰਥ ਸਾਹਿਬ ਜੀ, ਕਿੰਨੇ ਬੇਅੰਤ ਨੇ। ਉਹ ਸੱਲੋ ਪਰਿਵਾਰ ਕਹਿੰਦਾ, ਕਹਿੰਦਾ ਅਸੀਂ ਬੜੇ ਹੈਰਾਨ ਹੋਏ ਵੀ ਇਹ ਭਾਵਕ ਕਿਉਂ ਹੋ ਗਏ, ਅੱਖਾਂ ਕਿਉਂ ਭਰ ਆਈਆਂ? ਅੱਗੋਂ ਗੁਰੂ ਕਾ ਵਜ਼ੀਰ ਗੁਰੂ ਕਾ ਗ੍ਰੰਥੀ ਸਿੰਘ ਕੀ ਕਹਿੰਦਾ? ਕਹਿੰਦਾ ਇਹ ਅਸਥਾਨ ਬੜਾ ਹਟਵਾਂ ਹੈਗਾ, ਅੰਦਰ ਵਾਰ ਕਰਕੇ ਹੈਗਾ, ਇੱਥੇ ਬਹੁਤੀ ਸੰਗਤ ਆਉਂਦੀ ਜਾਂਦੀ ਨਹੀਂ ਹੈਗੀ, ਅਤੇ ਕਹਿੰਦਾ ਤਿੰਨ ਚਾਰ ਮਹੀਨੇ ਤੋਂ ਨਿਸ਼ਾਨ ਸਾਹਿਬ ਬਦਲਿਆ ਨਹੀਂ ਸੀ, ਕਈ ਜਗ੍ਹਾ ਤੋਂ ਫੱਟ ਚੁੱਕਾ ਸੀ, ਵਾਧੇ ਪੈ ਗਿਆ ਸੀ। ਕਹਿੰਦਾ ਮੈਂ ਸੋਚਦਾ ਸਾਂ ਕਿੰਨੇ ਦਿਨ ਤੋਂ ਕੋਈ ਆਇਆ ਨਹੀਂ, ਅਤੇ ਕਹਿੰਦਾ ਪਰਸੋਂ ਹੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਮੈਂ ਰੋ ਕੇ ਅਰਦਾਸ ਕੀਤੀ ਹੈ, ਮਹਾਰਾਜ ਜੀ ਇੱਥੇ ਸੰਗਤ ਬੜੀ ਘੱਟ ਆਉਂਦੀ ਹੈ, ਕਿਰਪਾ ਕਰੋ ਕਿਸੇ ਨੂੰ ਭੇਜੋ ਨਿਸ਼ਾਨ ਸਾਹਿਬ ਦੇ ਕੇ, ਤੁਹਾਡਾ ਨਿਸ਼ਾਨ ਸਾਹਿਬ ਬਦਲਿਆ ਜਾਵੇ। ਆਖੋ ਕਹਿੰਦਾ ਮੈਂ ਪਰਸੋਂ ਹੀ ਅਰਦਾਸ ਕੀਤੀ ਹੈ, ਅੱਜ ਤੁਸੀਂ ਨਿਸ਼ਾਨ ਸਾਹਿਬ ਲੈ ਆਇਓ। ਕਹਿੰਦਾ ਵੇਖੋ ਗੁਰੂ ਸਾਹਿਬ ਕਿੰਨੇ ਬੇਅੰਤ ਨੇ। ਇਹ ਸੱਲੋ ਪਰਿਵਾਰ ਕਹਿੰਦੇ ਅਸੀਂ ਹੈਰਾਨ, ਅਰਦਾਸ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਕਰਦੇ ਹੈ, ਸਾਨੂੰ ਬਾਬਾ ਕੁੰਦਨ ਸਿੰਘ ਜੀ ਭੇਜਦੇ ਪਏ ਨੇ। ਆਖੋ ਵਾਹਿਗੁਰੂ, ਸਾਰੇ ਆਖੋ ਜੀ। ਕਹਿੰਦੇ ਅਸੀਂ ਹੈਰਾਨ ਹੋ ਗਏ ਵੀ ਇੰਨੇ ਭੇਦ ਨੇ, ਇੰਨੇ ਭੇਦ ਕਿ ਬਾਬਾ ਕੁੰਦਨ ਸਿੰਘ ਜੀ ਤਾਂ ਹੀ ਅਰਦਾਸ ਪਹੁੰਚ ਰਹੀ, ਉਹ ਸਾਨੂੰ ਕਹਿ ਕੇ ਭੇਜ ਰਹੇ ਨੇ ਅਸਥਾਨ ਬਹੁਤ ਨੇ ਪਰ ਤੁਸੀਂ ਫਲਾਣੇ ਫਲਾਣੇ ਅਸਥਾਨ 'ਤੇ ਜਾ ਕੇ ਇਹ ਨਿਸ਼ਾਨ ਸਾਹਿਬ ਚੜ੍ਹਾ ਕੇ ਆਓ। ਸੰਗਤ ਜੀ, ਮਹਾਂਪੁਰਖ ਦੀ ਨਿਸ਼ਾਨੀ ਇਹ ਹੈ, ਸਾਈਂ ਨਾਲ ਅਭੇਦ ਜਿਹੜਾ ਹੋ ਗਿਆ, ਪਰਮੇਸ਼ਰ ਨਾਲ ਅਭੇਦ ਹੋ ਗਿਆ ਜਿਹੜਾ, ਉਹ ਅਭੇਦਤਾ ਦੀ ਨਿਸ਼ਾਨੀ ਹੈ। ਬਾਬਾ ਨੰਦ ਸਿੰਘ ਜੀ ਨੂੰ ਪੁੱਛਿਆ ਸੀ ਮਹਾਰਾਜ ਜੀ ਕਿਵੇਂ ਪਤਾ ਲੱਗੇਗਾ,
पूरा संत केड़ा है, पूरा महापुर केड़ा है। केंद्र निशानी ए है, गुरु अगे अरदास करते महापुरख तेरी अरदास पूरी कर दे। आखो आए सारे आखो जी, ऐसे साडे महापुरख बाबा कुंदन सिंह जी जिन्ना वर्गा ना कोई होया ना कोई हो। बड़े जिवें दास ने कह राग बहुत ने पर श्री राग वर्गा कोई नहीं, सागर बहुत ने पर समुंदर वर्गा कोई नहीं, दरिया बहुत ने समुंदर वर्गा कोई नहीं, पंछी बहुत ने मोर ते हंस वर्गा कोई नहीं, रुख बहुत ने पर चंदन वर्गा कोई नहीं, मां पुरख भी सारे सत्कार योग ने पर धन बाबा कुंदन सिंह जी वर्गा भी कोई नहीं। आखो आए उन्हां दियां कमाईयां करन दी, आओ पढ़ के समाप्ति करिए, करो कृपा जी। तन मेरे बाबा जी कमाइया तेरिया, तन मेरे बाबा जी कमाइया तेरिया, तन मेरे बाबा जी कमाइया तेरिया, तन मेरे बाबा जी कमाइया तेरिया। बोलो मेरे बाबा जी कमाइयां तेरिया, तन मेरे बाबा जी कमाइयां तेरिया, मेरे बाबा जी कमाइयां तेरिया, तन मेरे बाबा जी कमाइयां तेरिया, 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 कमाइयां तेरिया। बोलो तन मेरे बाबा जी कमाइयां तेरिया, तन मेरे बाबा जी कमाइयां तेरिया, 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 बाबा जी कमाइयां तेरिया, तन मेरे बाबा जी कमाइयां तेरिया।